ਦਿਮਾਗੜੀ ਚੱਲਦਾ ਪਿਆ ਜਦੋਂ ਛੋਟੀ ਹੁੰਦੀ ਸੀ ਜਦੋਂ ਮੈਂ ਛੋਟਾ ਸੀ ਤੈਨੂੰ ਯਾਦ ਆ ਮੈਨੂੰ ਤਾਂ ਯਾਦ ਹੀ ਕੁਝ ਨਹੀਂ ਆ ਰਿਹਾ ਯਾ ਸਟਾਰਟ ਹੀ ਇੱਥੋਂ ਕਰਦੇ ਆ ਪੁੰਡੀ ਹੈ ਫਿਰ ਹੈ ਔਰ ਸੰਦੀਪ ਨੂੰ ਪੁੰਡੀ ਪੁੰਡੀ ਕਹੀ ਜਾਂਦੀ ਹੈ ਇਹ ਸਾਡੇ ਰਿਲੇਸ਼ਨ ਨੂੰ 8 ਇਅਰਸ ਹੋ ਗਏ ਨੇ ਤੇ ਆਈ ਫੀਲ ਵੈਰੀ ਲੱਕੀ ਇੱਦਾਂ ਹਰ ਕਿਸੇ ਨਾਲ ਨਹੀਂ ਹੁੰਦਾ ਕਿ 8 ਸਾਲਾਂ ਬਾਅਦ ਕਿਸੇ ਦਾ ਇਕੱਠੇ ਇੱਦਾਂ ਵਿਆਹ ਹੋਵੇ ਮੈਨੂੰ ਇਹ ਓਪਰਚੁਨਿਟੀ ਮਿਲੀ ਗੋਡ ਦੀ ਇੰਨੀ ਗ੍ਰੇਸ ਹੈ ਮੇਰੇ ਤੇ ਵੀ ਅੱਜ ਨੂੰ ਅਸੀਂ ਦੋਨੇ ਇਕੱਠੇ ਹਾਂ ਔਰ ਸਾਡਾ ਫਿਊਚਰ 'ਚ ਵਿਆਹ ਹੋ ਰਿਹਾ ਹੁਣ ਨੇਹਾ ਮੇਰੀ ਬਹੁਤ ਜ਼ਿਆਦਾ ਲੜ ਲਈ ਹੈ ਬਹੁਤ ਜ਼ਿਆਦਾ ਲੜ ਲਈ ਹੈ ਮੈਨੂੰ ਇਸ ਤੋਂ ਵੱਧ ਕੇ ਕੁਛ ਵੀ ਅੱਛਾ ਨਹੀਂ ਲੱਗਦਾ ਔਰ ਜੋ ਹੈ ਮੇਰੀ ਬੇਟੀ ਹੈ ਬਸ ਇਹਦੇ ਵਾਸਤੇ ਮੈਂ ਜੀ ਰਿਹਾ ਜਿਨਾ ਮਰਨਾ ਮੇਰਾ ਇਹਦੇ ਵਾਸਤੇ ਹੈ He's very supportive, caring and loving towards me. He is my strength. And I really want to thank God. मैं अपनी लाइफ से बहुत खुश हूँ क्योंकि मैं जिहड़ी कुड़ी नूं प्यार कीता उहदे नाल मेरा विआह होण जा रहा ते सब तो वध मैं थैंकफुल अपने पेरेंट्स दा एक्सेप्टेड माय डिसीजन जो कि मैनूं बिल्कुल भी इदां लगदा सी कि मेरे पेरेंट्स शायद नहीं मनणगे बट एट लास्ट फाइनली ओह मन गए और इस नूं मैं बहुत खुश हाँ अपनी लाइफ दे विच ਜਦੋਂ ਮੈਨੂੰ ਸੰਦੀਪ 'ਤੇ ਪਿਆਰ ਆਉਂਦਾ ਉਦੋਂ ਮੈਂ ਸੰਦੀਪ ਨੂੰ ਹਮੇਸ਼ਾ ਚੂਚੀ ਮੂਚੀ ਪੂਚੀ ਇੱਦਾਂ ਕਿਉਂਕਿ ਬੁਲਾਉਂਦੇ ਹਾਂ ਫਸਟ ਟਾਈਮ ਅਸੀਂ ਸਕੂਲ 'ਚ ਮਿਲੇ ਸੀਗੇ ਅਸੀਂ ਇਕੱਠੇ ਪੜ੍ਹਦੇ ਸੀ ਇੱਕੋ ਕਲਾਸ 'ਚ ਸਾਡੇ ਰਿਲੇਸ਼ਨ ਦਾ ਸਭ ਤੋਂ ਵੱਡੀ ਗੱਲ ਇੱਕ ਮੋਟੋ ਆ ਜੋ ਕਿ ਸਾਡੇ ਦੋਨਾਂ ਨੂੰ ਪਤਾ ਸੇਮ ਆ ਬਟ ਉਹ ਇੱਦਾਂ ਆ ਲਵ ਯੂ ਮਿਸ ਯੂ ਕਿਸ ਯੂ ਨੀਡ ਯੂ ਵਾਂਟ ਯੂ ਮੈਰੀ ਯੂ ਹੱਗ ਯੂ ਦਿਨ ਸ਼ਗਨਾ ਦਾ ਚੜ੍ਹਿਆ ਔਰ ਹੁਣ ਐ ਲੱਗ ਰਿਹਾ ਕਿ ਅਗਰ ਜਦੋਂ ਨੇਹਾ ਨਹੀਂ ਹੋਏਗੀ ਤਾਂ ਸਾਡੀ ਫੈਮਿਲੀ ਕੰਪਲੀਟ ਨਹੀਂ ਹੋਏਗੀ ਮੈਂ ਤਾਂ ਬਿਲਕੁਲ ਹੀ ਇਕੱਲੀ ਹੋ ਜਾਵਾਂਗੀ ਚੜ੍ਹਿਆ ਸਖੀ ਇਹ ਸਾਡੀ ਫੈਮਿਲੀ ਦਾ ਸਮਝ ਲਓ ਸਿਰ ਦਾ ਤਾਜ ਹੈ ਸਾਡੀ ਇੱਜ਼ਤ ਹੈ ਇਹਦੇ ਤੋਂ ਬਿਨਾਂ ਸਮਝ ਨਹੀਂ ਆ ਰਿਹਾ ਵੀ ਕਿੱਦਾਂ ਅਸੀਂ ਰਹਿ ਪਾਵਾਂਗੇ ਕੋਈ ਮੇਰੀ ਦੀਦੀ ਮੈਨੂੰ ਇੰਨੇ ਫੋਨ ਨਹੀਂ ਕਰਨਗੇ ਪਰ ਮੈਨੂੰ ਬਹੁਤ ਫੋਨ ਕਰਦੀ ਹੈ ਇਹਦੀ ਮੇਰੀ ਰੂਟੀਨ 'ਚ ਗੱਲ ਪਰਿਵਾਰ 'ਚ ਜਨਮੀ ਹੈ ਲਹਿਰਾਂ ਬਹਿਰਾਂ ਕਰ ਦਿੱਤੀਆਂ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਸੀ ਪਰਿਵਾਰ ਦੇ ਤਰੀਕੇ ਹੋਈ ਅਸੀਂ ਤਾਂ ਇਹ ਆਸ਼ੀਰਵਾਦ ਦਿੰਦੇ ਹਾਂ ਕਿ ਖੁਸ਼ ਰਹਿਣ ਆਪਣੇ ਘਰ ਖੁਸ਼ ਰਹਿਣ ਇਹਨਾਂ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਸਰਪ੍ਰਾਈਜ਼ ਪਲੇਸ ਹੈ ਆਟੂ ਵੀ ਜਿੱਥੇ ਆਪਾਂ ਇਕੱਠੇ ਪਾਰਟੀਸ ਕਰਦੇ ਸੀਗੇ ਵਿਦ ਆਲ ਆਰ ਬ੍ਰਦਰਸ ਐਂਡ ਫਰੈਂਡਸ ਅਤੇ ਜਿੱਥੇ ਤੈਨੂੰ ਮੈਂ ਨਾਲ ਲਿਜਾ ਕੇ ਕਪਲ ਐਂਟਰੀ ਲੈਂਦਾ ਸੀਗਾ ਉੱਦਾਂ ਤਾਂ ਮੇਰੇ ਕੋਲ ਕੋਈ ਕਪਲ ਹੈ ਨਹੀਂ ਤੈਨੂੰ ਪਤਾ ਹੀ ਹੈ ਠੀਕ ਹੈ ਐਂਡ ਵੀ ਲਵ ਯੂ ਅ ਲੋਟ ਹਾਂ ਬਹੁਤ ਤੈਨੂੰ ਪਿਆਰ ਕਰਦੇ ਹਾਂ ਤੈਨੂੰ ਬਹੁਤ ਮਿਸ ਕਰਾਂਗੇ